ਸੇਵਾ ਕੌਮ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਕੌਮ ਦੀ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕੌਮ ਦੇ ਮਹਾਨ ਸ਼ਹੀਦ ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਉਹਨਾਂ ਦੀ ਸਾਲਾਨਾ ਬਰਸੀ ਦੇ ਉੱਤੇ ਗੁਰੂ ਦੀ ਹਾਜ਼ਰੀ ਭਰ ਰਹੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਲੜਾਈ ਜਿਹੜੀ ਆਰੰਭੀ ਗਈ ਹੈ ਉਹਦੇ ਵਿੱਚ ਹਜ਼ਾਰਾਂ ਸੂਰਬੀਰਾਂ ਨੇ, ਯੋਧਿਆਂ ਨੇ ਆਪਣੇ ਖੂਨ ਦੀ ਅਹੁਤੀ ਪਾ ਕੇ ਉਹਨਾਂ ਪੂਰਨਿਆਂ ਨੂੰ ਉਸ ਫੱਟੀ ਨੂੰ ਲਿਖਿਆ। ਸਾਧ ਸੰਗਤ ਜੀ, ਕਈ ਵਾਰੀ ਭੁਲੇਖਾ ਹੁੰਦਾ ਕਿਸੇ ਬੰਦੇ ਨੂੰ, ਲੋਕਾਂ ਨੂੰ, ਕਿਸੇ ਕੌਮ ਨੂੰ, ਇਹ ਭੁਲੇਖਾ ਦੂਰ ਹੋ ਜਾਣਾ ਚਾਹੀਦਾ। ਜਿਸ ਨਿਸ਼ਾਨੇ ਦੇ ਪਿੱਛੇ, ਜਿਸ ਮਕਸਦ ਦੇ ਪਿੱਛੇ ਸਾਡੇ ਨੌਜਵਾਨਾਂ ਦਾ ਖੂਨ ਡੁੱਲਿਆ, ਜੇ ਕੋਈ ਇਹ ਸਮਝੇ ਬਈ ਲੜਾਈ ਖਤਮ ਹੋ ਗਈ ਹੈ ਜਾਂ ਇਹ ਪ੍ਰਾਪਤ ਨਹੀਂ ਹੋਣਾ, ਉਹ ਇੱਕ ਬੜਾ ਵੱਡਾ ਭੁਲੇਖਾ। ਆ ਜਿਹੜੀ ਅੱਜ ਦੀ ਨੌਜਵਾਨੀ ਹੈ, ਮੈਂ ਇਹਨਾਂ ਨੂੰ ਦਿਲ ਤੋਂ ਜਾਣਦਾ। ਇਹਨਾਂ ਨੇ ਭਿੰਡਰਾਂ ਵਾਲਾ ਨਹੀਂ ਵੇਖਿਆ, ਇਹਨਾਂ ਨੇ ਉਹਦਾ ਲੈਕਚਰ ਨਹੀਂ ਸੁਣਿਆ, ਇਹਨਾਂ ਨੇ ਕਿਤਾਬਾਂ ਦੇ ਵਿੱਚ ਸਾਡੇ ਤੁਹਾਡੇ ਤੋਂ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ। ਭਾਵੇਂ ਮੋਨੇ ਨੇ ਤੇ ਭਾਵੇਂ ਸਰਦਾਰ ਨੇ, ਇਹਨਾਂ ਦੇ ਅੰਦਰ ਭਿੰਡਰਾਂ ਵਾਲਾ ਚੌਂਕੜਾ ਮਾਰ ਕੇ ਬੈਠ ਗਿਆ। ਤੇ ਜਦੋਂ ਨੌਜਵਾਨ ਜਾਗ ਪੈਣ, ਆ ਕਈ ਸਾਡੇ ਬਜ਼ੁਰਗ ਸੁਭਾਅ ਬਣਿਆ ਹੋਇਆ ਨਾ ਬਈ ਅਸੀਂ ਤਾਂ ਵੋਟ ਪਾਉਣੀ ਆ ਪੰਥ ਨੂੰ। ਪੰਥ ਕੌਣ ਆ? ਪੰਥ ਬਾਦਲ। ਪਰ ਜਦੋਂ ਕਹਿੰਦੇ ਵੀ ਕਿਸੇ ਕੌਮ ਦੇ, ਕਿਸੇ ਦੇਸ਼ ਦੇ ਨੌਜਵਾਨ ਸਟੈਂਡ ਹੋ ਜਾਣ, ਉੱਠ ਪੈਣ, ਜਾਗ ਪੈਣ, ਉਹ ਕੌਮ ਕਦੀ ਗੁਲਾਮ ਨਹੀਂ ਹੋ ਸਕਦੀ, ਉਹ ਕੌਮ ਕਦੀ ਗੁਲਾਮ ਰਹਿ ਨਹੀਂ ਸਕਦੀ। ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਕਈ ਸਾਡੇ ਹੀ ਵੀਰ ਨੇ, ਉਹ ਕਹਿੰਦੇ ਜੀ ਅਸੀਂ ਖਾਲਿਸਤਾਨ ਨਾਲ ਸਹਿਮਤ ਤਾਂ ਹੈਗੇ ਹਾਂ, ਪਰ ਦੇਖੋ ਸਾਡੀ ਬੜੀ ਵੱਡੀ ਮਜਬੂਰੀ ਹੈ, ਮੂੰਹ ਤੋਂ ਨਹੀਂ ਬੋਲ ਸਕਦੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਭਈ ਜਿੰਨਾ ਕੁਛ ਕਰ ਸਕਦੇ ਨੇ ਕਰਦੇ ਤੇ ਹੈਗੇ ਨੇ, ਅਸੀਂ ਉਹਨਾਂ ਨਾਲ ਨਾਰਾਜ਼ ਨਹੀਂ ਹਾਂ। ਇਹ ਖਾਲਿਸਤਾਨ ਕੋਈ ਐਟਮ ਬੰਬ ਨਹੀਂ ਭਈ, ਜਦੋਂ ਇਹ ਬਣ ਗਿਆ ਇਹ ਚੱਲੂਗਾ ਬਈ, ਸਿਰਫ ਸਿੱਖ ਬਚਣਗੇ ਬਾਕੀ ਸਾਰੇ ਮਰ ਜਾਣਗੇ। ਇਹ ਖਾਲਿਸਤਾਨ ਇੱਕ ਸਿਸਟਮ ਦਾ ਨਾਂ ਹੈ, ਖਾਲਿਸਤਾਨ ਇੱਕ ਸਾਫ ਸੁਥਰਾ ਰਾਜ ਹੈ, ਜਿਸ ਰਾਜ ਦੇ ਅੰਦਰ ਗਰੀਬ ਦੀ ਥਾਲੀ ਵਿੱਚ ਰੋਟੀ ਟਿਕੂਗੀ, ਜਿਸ ਰਾਜ ਦੇ ਅੰਦਰ ਅਦਾਲਤਾਂ ਇਨਸਾਫ ਕਰਨਗੀਆਂ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮੈਂ ਵੀ ਇਲੈਕਸ਼ਨ ਜਿੱਤਿਆ, ਮੈਂ ਵਿਧਾਨ ਦੀ
मैं कानून की सहु चुकी पर सत्कार योग साध संगत आ जेडे साढ़े हजारा बीबिया बच्चे ये गल च टायर पा के साड़ते छड़कां दे भजा के मारते इन्हां दियां गवाहियां हो गई अज कित्थे बैठा कानून कि अज असीं कह सकते हैं भी जिहड़ियां अदालतां ने ये पक्षवादी ने इन्हां दे दोहरे मापदंड ने साध संगत मैं तुहानूं बेनती करनी चाहुंदा इस राज दे अंदर किसी की धी भैन की इज्जत कोई लुट नहीं सकता अज बलात्कार के संबंध में किस तरह के कानून बन रहे हैं पर होंगे नहीं किसी दे के पुत नूं कोई मुकाबला बना के मार नहीं सकता हर एक नूं पूर्ण आजादी होगी व्यापारी का व्यापार वधूगा दुकानदार की दुकानदारी चलूगी फैक्ट्री वाले की फैक्ट्री चलूगी और सारिया कौम अपना आजादी इतने प्रचार कर सकनगिया अपना झंडा चला सकनगिया किसी नूं दबाया नहीं जाऊगा किसी नूं कुचलिया नहीं जाऊगा यह हलीमी राज होगा मैं बेनती करनी चाहना कि साध संगत कुर्बानियां बड़िया हो गई ने लैणा लग गई ने गिनतियां मिनतियां तो गल्लां बाहर हो गई ने कई बार इस तरह होंदा है कि जदों स्टेज ते बोलो फिर फट्टे चक दिओ ते जदों तुहानूं कोई उस काम लई मिलना वे फिर बूहे बंद कर लो नहीं ये हाजरी गुरु दी है इत्थे जिहड़ा भी बंदा गल करे वो अपना माप तोल के फिर गल करे मैं तुहाडे चरणां च बेनती करनी चाहुंदे आं कि असीं अपनी कौम दा नहीं चाहुंदे कि एक भी बच्चा जिहड़ा मुड़ शहीद होवे असीं अपने नौजवान नूं बाह फड़ के असीं उस सिस्टम दे नाल तोड़ना चाहुंदे आं जिथे साडा घर बन सके साध संगत भोग बड़े पै गए ने बड़िया श्रद्धांजलियां हो गई हैं थक गए हैं बोल बोल के बड़ा लम्मा लम्मा बोलते होंगे सी पर हुण सच पुछो हुण स्टेज ते बोलन नूं दिल नहीं करता भी मुड़ मुड़ के उही गल्लां कोई तरक्की करनी चाहीदी है दुनिया अज मुट्ठी विच हो गई आ तुसीं देख लो मोबाइल तुहाडे जेब दे विच दुनिया भर की जानकारी तुहाडे कोल है पर असीं कित्थे बैठे हाँ असीं अज भी किसे वल्ले वेख रहे हाँ मैं तुहाडे चरणां च बेनती करनी चाहुंदा हां आओ ये जिहड़े योधे ने जिन्हां ने साडे वास्ते कुरबानी कीती है इन्हां दी रूह किते ऐ ना समझे भी साडे मगरों किसी ने गल ही नहीं तोरी मैं भी तुहाडे विच खड़ा मेरे तीन भरा शहीद होए ने पर की असी कोई लालच लै ले असी कोई डर गए असी बैठ गए असी अज भी कौम की गल करते हैं पर एक गल दो तरीके दे नाल कोई भी मसला हल हुंदा है कल्ले जोश नाल नहीं हो सकता कल्ली कलम नाल नहीं हो सकता ये जोश ते होश ये हर सिख दे अंदर होनी चाहीदी है जदों तुसी सोच के आहुणे कुमान बड़ा चंगा मुंडा बोल के गया बहुत वधिया गल्लां कीतियां उन्हें जदों तुसी कोई काम करोगे अगर पहला उन्हूं सोच लोगे उन्हूं विचार लोगे ते फिर फेल नहीं हुंदे जोश ते होश ये दोनों काम करनियां चाहीदियां ये संत जरनैल सिंह भिंडरांवाला भी कहिंदा सी असी कल्ले जोश नाल नहीं असी होश भी रखदे हां सानू पता साडी लड़ाई की है पर अज जिहड़ा दुश्मन आ
ਉਹ ਹਰ ਕੰਡੇ ਵਰ ਹਰ ਤਰ੍ਹਾਂ ਦੇ ਹੱਥ ਕੰਡੇ ਵਰਤ ਰਿਹਾ ਹੈ ਸਾਨੂੰ ਖਤਮ ਕਰਨ ਦੇ। ਆ ਬਾਪੂ ਸੂਰਤ ਸਿੰਘ ਬੈਠਾ, ਇਹ ਨਜਾਇਜ਼ ਮੰਗ ਕਿ ਕੈਦੀ ਰਿਹਾ ਨਹੀਂ ਹੋਣੇ ਚਾਹੀਦੇ, ਇਹ ਕਾਨੂੰਨ ਕਿਉਂ ਰੋਕੀ ਬੈਠਾ, ਇਹ ਸਰਕਾਰਾਂ ਕਿਉਂ ਨਹੀਂ ਨੋਟਿਸ ਲੈਂਦੀਆਂ, ਕਿਉਂਕਿ ਕੌਮ ਸੁੱਤੀ ਹੋਈ ਹੈ। ਸੋ ਅਸੀਂ ਮੈਂ ਤੁਹਾਨੂੰ ਜਿਹੜੀ ਖਾਸ ਬੇਨਤੀ ਕਰਨ ਆਇਆ ਕਿ ਬਾਪੂ ਸੂਰਤ ਸਿੰਘ ਦਾ ਇੱਕ ਤਹੱਈਆ, ਪਹਿਲਾਂ ਖੜੋਤ ਆ ਗਈ ਸੀ, ਉਹਦਾ ਵੀ ਇੱਕ ਕਾਰਨ ਸੀ ਵੀ ਗੁਰਬਖਸ਼ ਸਿੰਘ ਦੇ ਮਗਰ ਸਾਰੀ ਜਨਤਾ ਲੱਗ ਗਈ ਸੀ, ਤੇ ਜਦੋਂ ਗੁਰਬਖਸ਼ ਸਿੰਘ ਨੇ ਗਦਾਰੀ ਕਰਤੀ ਤੇ ਫਿਰ ਜੇ ਉਸ ਗੱਲ ਨੂੰ ਪਗਾਉਣ ਵਾਸਤੇ ਕੋਈ 16 ਕਲਾ ਸੰਪੂਰਨ ਬੰਦਾ ਵੀ ਉਸ ਗੱਲ ਨੂੰ ਬੈਠਦਾ ਸੀ ਤੇ ਇਤਬਾਰ ਖਤਮ ਹੋ ਗਿਆ ਸੀ। ਪਰ ਅੱਜ ਉਸ ਬਜ਼ੁਰਗ ਨੇ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਹੈ, ਅੱਜ ਉਹ ਖੜੋਤ ਟੁੱਟ ਗਈ ਹੈ, ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਜਿਹੜੀਆਂ ਸੰਗਤਾਂ ਨੇ ਉਹ ਪੱਬਾਂ ਭਾਰ ਹੋ ਗਈਆਂ। ਸੋ ਸਾਧ ਸੰਗਤ, ਕੱਲ ਇੱਕ ਮੀਟਿੰਗ ਹੋਈ ਹੈ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਕੱਲ ਨੂੰ ਇੱਕ ਫਿਰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ। ਅਸੀਂ ਸਾਰੀ ਕੌਮ ਦੇ ਲੀਡਰਾਂ ਨੂੰ, ਨੁਮਾਇੰਦਿਆਂ ਨੂੰ ਇਕੱਠਿਆਂ ਕੀਤਾ ਔਰ ਕੱਲ ਵੀ ਕਰ ਰਹੇ ਹਾਂ। ਜਿਹੜਾ ਵੀ ਪ੍ਰੋਗਰਾਮ ਹੁਣ ਤੁਹਾਨੂੰ ਮਿਲੂਗਾ ਉਹਦੇ ਉੱਤੇ ਜੇ ਸ਼ਰਧਾਂਜਲੀ ਭੇਟ ਕਰਨ ਆਏ ਹੋ, ਕਿਸੇ ਪਾਰਟੀ ਦਾ ਉਹ ਪ੍ਰੋਗਰਾਮ ਨਹੀਂ, ਕਿਸੇ ਇੱਕ ਧੜੇ ਦਾ ਪ੍ਰੋਗਰਾਮ ਨਹੀਂ, ਉਹ ਪ੍ਰੋਗਰਾਮ ਆ ਕੌਮ ਦਾ, ਉਹ ਪ੍ਰੋਗਰਾਮ ਆ ਪੰਥ ਦਾ। ਜਿਹੜਾ ਵੀ ਸੁਨੇਹਾ ਮਿਲੇ ਤੁਸੀਂ ਉਹਦੇ 'ਤੇ ਪਹਿਰਾ ਦੇਣਾ ਹੋਊਗਾ। ਅਤੇ ਮੈਂ ਦੇਖਦਾ ਵੀ ਰਿਹਾਈਆਂ ਕਿੱਦਾਂ ਨਹੀਂ ਹੁੰਦੀਆਂ, ਕਿੱਦਾਂ ਨਹੀਂ ਸਰਕਾਰ ਤੁਰਦੀ ਦਿੱਲੀ ਵੱਲ ਨੂੰ। ਆਪਾਂ ਪਹਿਲਾਂ ਤੋਰੀ ਹੋਈ ਹੈ, ਸਾਨੂੰ ਤਜਰਬਾ। ਜਦੋਂ ਰਾਜੋ ਵਣੇ ਦਾ ਫਾਂਸੀ ਦਾ ਐਲਾਨ ਹੋਇਆ ਸੀ ਨਾ, ਤੇ ਕੌਮ ਸੜਕਾਂ ਤੇ ਆ ਗਈ ਸੀ, ਭਾਵੇਂ ਦੇਸ਼ ਵਿੱਚ ਬੈਠੀ ਸੀ ਭਾਵੇਂ ਵਿਦੇਸ਼ ਵਿੱਚ ਬੈਠੀ ਸੀ, ਤੇ ਸਾਰੀ ਕੌਮ ਪੱਬਾਂ ਭਾਰ ਹੋ ਗਈ ਸੀ, ਕਿਸੇ ਨੇ ਪਾਰਟੀ ਨਹੀਂ ਸੀ ਵੇਖੀ। ਤੇ ਦੂਜੇ ਪਾਸੇ ਸਰਕਾਰ ਦੇ ਦਬਾਅ ਦੇ ਥੱਲੇ, ਮਾਫ ਕਰਨਾ ਮੈਂ ਕਿਸੇ ਦੇ ਵਿਰੁੱਧ ਨਹੀਂ ਬੋਲ ਰਿਹਾ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦਾ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ। ਜੇ ਮੈਂ ਇੱਥੇ ਖੜ ਕੇ ਝੂਠ ਬੋਲਾਂ ਤੇ ਮੈਂ ਸਿੱਖ ਨਹੀਂ ਅਖਵਾ ਸਕਦਾ। ਸਰਕਾਰ ਦੇ ਦਬਾਅ ਦੇ ਥੱਲੇ ਸਾਡੇ ਕੌਮ ਦੇ ਜਥੇਦਾਰਾਂ ਨੇ ਕੀ ਫੈਸਲਾ ਦਿੱਤਾ ਸੀ, ਕੌਮ ਨੂੰ ਯਾਦ ਕਰਾਉਣਾ ਚਾਹੁੰਦਾ ਬਈ ਜਿੱਦਣ ਰਾਜੋ ਵਾਲੇ ਨੂੰ 31 ਤਰੀਕ ਨੂੰ ਫਾਂਸੀ ਲੱਗੇ, ਸਾਰੇ ਨਾਨਕ ਨਾਮ ਲੇਵਾ ਸਿੱਖ ਜਿਹੜੇ ਨੇ ਉਹ ਘਰਾਂ 'ਚ ਬਹਿ ਕੇ ਪਾਠ ਕਰਨ ਤੇ ਘਰਾਂ ਦੇ ਕੇਸਰੀ ਝੰਡੇ ਚਲਾਉਣ, ਤੇ ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਰੋਵਰ ਦਾ ਜਲ ਚੰਗੀ ਪੁਸ਼ਾਕ ਬਣਾ ਕੇ ਪਟਿਆਲੇ ਜੇਲ੍ਹ ਦੇ ਵਿੱਚ ਰਾਜੋਵਾਨੇ ਨੂੰ ਦੇ ਆਇਆ ਤੇ ਕੀ ਕਿਹਾ, ਕਹਿੰਦਾ ਅਸੀਂ ਕੁਛ ਨਹੀਂ ਕਰ ਸਕਦੇ ਜਿੱਦਣ ਤੈਨੂੰ ਫਾਂਸੀ ਚੜਾਉਣ ਲੱਗੇ ਪੁੱਤਰਾ, ਨਿਤਨੇਮ ਕਰਕੇ ਆ ਗੱਲ ਦੇ ਵਿੱਚ ਪਾ ਕੇ ਪੁਸ਼ਾਕ ਆ ਦਸਤਾਰ ਬੰਨ ਕੇ ਸਰੋਵਰ ਦੇ ਜਲ ਨਾਲ ਇਸ਼ਨਾਨ ਕਰਕੇ ਗੁਰੂ ਨਾਨਕ ਨਾਨਕ ਕਰਦਾ ਚੜ੍ਹਦੀ ਸੂਲੀ ਰੱਬ ਭਲੀ ਕਰੂਗਾ। ਪਰ ਸਾਧ ਸੰਗਤ, ਕੌਮ ਨਹੀਂ ਸੀ ਚਾਹੁੰਦੀ ਕਿ ਰਾਜੋ ਵਾਲੇ ਨੂੰ ਫਾਂਸੀ ਲੱਗੇ, ਫਿਰ ਅਸੀਂ ਪ੍ਰੋਗਰਾਮ ਦਿੱਤਾ, ਪੰਜਾਬ ਬੰਦ ਹੋਇਆ, 3 ਮਾਰਚ ਰੱਖੇ, ਜਦੋਂ ਲੋਕ ਸੜਕਾਂ ਦੇ ਤੁਰੇ, ਜਦੋਂ ਲੋਕਾਂ ਨੇ ਘਰ ਬਾਰ ਛੱਡ ਕੇ ਸੜਕ ਤੇ ਆਏ ਤੇ ਫਿਰ ਸਰਕਾਰਾਂ ਦਿੱਲੀ ਨੂੰ ਭੱਜੀਆਂ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਸ ਏਕਤਾ ਦੇ ਨਾਲ ਦੱਸੋ ਫਾਂਸੀ ਦਾ ਫੰਦਾ ਲੱਥਾ ਕਿ ਨਹੀਂ ਲੱਥਾ, ਰਾਜੋਵਾਲਾ ਬਚਿਆ ਕਿ ਨਹੀਂ ਬਚਿਆ, ਕਾਨੂੰਨ ਨੂੰ ਅਸੀਂ ਪਿੱਛੇ ਧੱਕਿਆ ਕਿ ਨਹੀਂ ਧੱਕਿਆ। ਮੈਂ ਸਮਝਦਾ ਕਿ ਲੋਕਾਂ ਨਾਲੋਂ ਵੱਡੀ ਕੋਈ ਵੀ ਸੁਪਰੀਮ ਕੋਰਟ ਨਹੀਂ, ਕੋਈ ਹਾਈ ਕੋਰਟ ਨਹੀਂ, ਸਭ ਤੋਂ ਵੱਡਾ ਕਾਨੂੰਨ ਹੈ ਲੋਕਾਂ ਦਾ। ਸੋ ਅਸੀਂ ਤੁਹਾਨੂੰ ਲਾਮਬੰਦ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਭਾਈ ਆਹ ਇੱਕ ਬੜਾ ਵੱਡੀਆ ਮੌਕਾ ਪੰਥਕ ਏਕਤਾ ਦਾ, ਅਸੀਂ ਰੋਜ਼ ਸਟੇਜਾਂ ਤੋਂ ਕਹਿੰਦੇ ਵੀ ਇਕੱਠੇ ਹੋ ਜਾਓ ਇਕੱਠੇ ਹੋ ਜਾਓ,
पर अज सारे मत भेद भुला के अज सानू एक पंथक प्रोग्राम समझ के एक पंथक स्टेज दे उत्तों ये जिहड़ा प्रोग्राम आगू अपनी जिम्मेवारी निभाउण ते संगता अपनी जिम्मेवारी निभाउण ते फिर वेखांगे फिर रिहाइयां हुंदियां कि नहीं हुंदियां तुसीं वेख लिओ फिर बादल साहब किवें फट फट के लियांदे ने भी आ वी रिहा करता आ वी करता सो असीं प्रोग्राम पंथ दऊगा तुसीं हुण तैयार रहो हुण आपां मोर्चा जितना ये जिहड़े बादल दे झंडे ने ये जिहड़े बीजेपी दे झंडे ने ये जिहड़े कांग्रेस दे झंडे ने ये पंजाब दे विचों पुट्टांगे अज दे नौजवान ने ये अपने मन दे विच धार लिया मैं समझदा जे असीं पंथक एकता करके जे असीं लोकां नूं नाल लैके असीं लोकां नूं सार्थक प्रोग्राम दे के असीं जित प्राप्त करदे आ इहदों वड्डी इस शहीद नूं होर कोई श्रद्धांजलि नहीं हो सकती तो सारियां संगतां दा धन्नवाद करदे आ सारियां संगतां नूं जी आ आखदे आ और बोलदिआं कोई गलती होवे उहदी माफी चाहुंदे आ आस रखदे आ कि बई जिहड़ा हुण प्रोग्राम शुरू होऊगा वह किसी नूं नहीं पुछणा बीबियां बच्चे असीं सड़कां ते बच्चा बच्चा लिआउणा चाहुंदे आ इस बादल नूं दसणा चाहुंदे आ कि कौम किवें तेरे उल्ट तेरे जबर दा मुकाबला असीं सबर दे नाल करांगे ते साडा जिहड़ा सबर आ ये तू परख नहीं सकदा इहदे अगे सानूं तैनूं झुकना पऊगा वाहिगुरू जी का खालसा वाहिगुरू जी की फतेह।